माँ प्यो ते छोटे भरा दे घरों बाहर जाते ही घर दे विच मौजूद माँ वर्गी ताई दे वल्लों अपनी ही माँ ते मासी दे नाल मिल के एक नाबालिग बच्ची दी जान लै ली गई। पहला कुड़ी दी बदनामी की गई अते बाद दे विच उसदे नाल कुटमार करन तो बाद उसकी जान लैण दा सनसनीखेज मामला सामने आया। ये पूरा मामला अमृतसर तो सामने आ रहा है, जिसनों लैके छोटे भरा दे वल्लों की खुलासे किए ने, आओ जानते हैं। अंदर वड़ के मेरी दसो तेरना कोई है बोल चाल मेरी भैन ने ना जान बोझ के मना की कोशिश करते दस की तेरी इन्हें गल बात है। कुटमार भी बड़ी की थी अंदर वड़ के तो जेडे बंदे अंदर वन लगे उन्होंने बाहर कड़ता ही गुआंढी ही इन्हें थानेदार ही शहर तक सदे ही उन्होंने प्रभजिंदर सिंह ओदा नाम ही नाले का इन्हें करेंट बंदा आया सिविल वर्दी के मुड़के फोन आ गया मगर गए घरे तो फिर पता लगा कि उन्हें मारिया गया है। असीं दरगाह जेण मैं नाल ही इन्हां दे गया वा नाले दी कुड़ी दी माता ही नाल उहदा ब्रदर ही जो अं थाने गए हैं दरगाह देन सानू पिछों ही फोन आ गया जो अं वेख्या उन्हों घर एदी ताई ने एदी मम्मी ने एदी मासी ने ए पूरे होश हवा दे सट पेट नहीं कोई लगन दिती गुजियां मारा मारदे रहे जवारी नू न्याणी नू। पहलों दो तीन घंटे पहलों थानेदार ने परमजिंदर सिंह ने एक घरेंडे मुंडा नाल गए दोवें जने उन्हां कुड़ी नूं पूरी रीझ ना पी कुटे अंदर वाड़ के। वेखो जी मुलाजमान का हक नहीं बनता जेडे कुड़ी दे हाथ चुक सकन भावे कुड़ी जिनी मर्जी गलत हो भावे लेडीज पुलिस भी हो भी नहीं बच्चे कुट सकती। ये तो सारे ने सोच समझ के ये काम किया पूरी होशवा दे पुलिस वाले भी रले आ हूँ ये चार पांच दिन हो गए कुड़ी पूरी हुई ने अं थाने भी रिपोर्ट लिखाई आ 306 की धारा लाती 34 की धारा लाती आ अज थानेदार से भी रिपोर्ट लिखी गई है पर साड़ी सुनाई कोई नहीं हुई अज तक दोषी बाहर तुरे फिरदे ने असी कहने अज ये धी नूं होया वा भलके साडियां धीआं भी सेफ नहीं हैगियां जे अज ये ना होया वा तो भलके साडे ना भी हो सकता ये काम असी ये कहने जेड़े दोषी आ उन्हां नूं सख्त तो सख्त सज़ा मिलनी चाहिए है। 302 की धारा लाउण उहदे ते थानेदार ते 302 की लगे वह मुंडा जिहड़ा नाल गया मुलाजम उहते भी लगे जिहड़ा ड्राइवर आ नाल आ वेखो मिंदरा गड्डी ते गए कैमरे दे विचों फोटोआं कढाईआं मिंदरा गड्डी ते गए तीन जने पर ड्राइवर का कोई कसूर नहीं आ उह नहीं बाहर उतरिया दो जने बस इहनूं कुड़ी नूं कुटदे रहे आ ये असीं इह कहिंदे इहनां ते सारिआं ते 302 की धारा लगे जे 302 तो भी उपर हुंदी आ इहनां ते उह भी लगनी चाहीदी सख्त तो सख्त इहनां दे कलेजे ठंड पवे जे गां किसी ना इह धक्का ना हो सके। साढ़े दोषियों दियां भी फोटोआं नाल हैगियां वा सब कुछ अहीं कीता वा आ वेखो इह ताई आ कुड़ी दी ताई आ सकी आ इहदी मासी आ इहदी मां वा पर दोषी क्यों बाहर तुरे फिरदे आ साडी सरकार कित्थे गई आ साफ क्यों नहीं सानू मिलदा ये नहीं अज पहले दिन इहो धी मरी आ इह तों पहले कोई दाज तों बली चढ़ गईआं वा आपां सारिआं नूं दरगाश करदे आ पब्लिक नूं भी करदे आ बेनती करदे आ सारे महकमे नूं करदे पत्र वीरां नूं धन्नवाद करदे आ साडा सहयोग दो इहनां नूं वध तों वध सज़ा मिले। एक आई डी आई आ इह चीचे दा मुंडा वा ओदे नाल इहनां फोटो बनाई आ पुलिस वालिआं ने नाल फड़ के लिआंदा वा कुटिआ भी तां कुड़ी नूं मनाउंदे रहे आ तूं इह दस
ਇਹਦੇ ਨਾਲ 2 ਘੰਟੇ ਗੱਲਾਂ ਕਰਦੀ ਆ। ਅੱਗੋਂ ਕੁੜੀ ਇਹੋ ਕਹਿੰਦੀ ਰਹੀ ਆ, ਭਾਜੀ ਮੇਰੇ ਤੋਂ ਮੋਬਾਈਲ ਨਹੀਂ ਹੈਗਾ ਤੇ ਮੈਂ ਗੱਲ ਕਿੱਥੇ ਕਰੂੰਗੀ, ਥਾਣੇਦਾਰ ਇਹੋ ਮਨਾਉਂਦਾ ਰਿਹਾ ਤੂੰ ਮੰਨ ਇਹਦੇ ਨਾਲ ਗੱਲ ਕਰਦੀ ਆ। ਉਹ ਮੁੰਡੇ ਨੇ ਮੇਰੇ ਸਾਹਮਣੇ ਬਿਆਨ ਦਿੱਤੇ ਆ 1000 ਰੁਪਈਆ ਮੈਨੂੰ ਇਹਦੀ ਤਾਈ ਨੇ ਦਿੱਤਾ ਵਾ, ਉਸ ਕਰਕੇ ਮੈਂ ਇਹ ਕੰਮ ਕੀਤਾ ਵਾ, ਮੈਂ ਨਸ਼ਾ ਕਰਦਾ ਹਾਂ, ਮੇਰਾ ਵਿੱਚ ਇਹਦੇ ਰੋਲ ਰੋਲ ਕੋਈ ਹੈ ਨਹੀਂ ਗਾ। ਨਹੀਂ ਲੇਡੀ ਪੁਲਿਸ ਨਹੀਂ ਹੈਗੀ ਸਰ, ਕੋਈ ਵੀ ਨਹੀਂ ਹੈਗਾ, ਤਿੰਨੇ ਜਣੇ ਗਏ ਆ, ਡਰਾਈਵਰ, ਥਾਣੇਦਾਰ ਤੇ ਇੱਕ ਘਰਿੰਡਿਓ ਮੁੰਡਾ। ਪਰ ਡਰਾਈਵਰ ਦਾ ਨਹੀਂ ਕਸੂਰ, ਉਹ ਨਹੀਂ ਚੁਬਾਰਾ ਉਤਰਿਆ, ਇਹ 2 ਜਣੇ ਉਤਰੇ ਆ। ਮੁੰਡੇ ਦੇ ਕੋਈ ਕਾਰਵਾਈ ਨਹੀਂ ਹੋਈ, ਜਦੋਂ ਅਸੀਂ ਤਨਖਾਹ ਦਿੱਤੀ ਸੀ ਉਦੋਂ ਮੁੰਡਾ ਇੱਥੇ ਥਾਣੇ ਸੀ, ਸਾਨੂੰ ਪਿੱਛੋਂ ਫੋਨ ਆ ਗਿਆ, ਅਸੀਂ ਘਰ ਨੂੰ ਭੱਜ ਗਏ ਹਾਂ, ਇਹਨਾਂ ਮੁੰਡੇ ਨੂੰ ਵੀ ਭਜਾ ਦਿੱਤਾ, ਮੁੰਡੇ ਦੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਮੰਗ ਕਰਦੇ ਹਾਂ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਆ ਉਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਮਿਲੇ, ਇਹਨਾਂ ਨੂੰ ਇਨਸਾਫ਼ ਮਿਲੇ ਚੁਆਰਿਆਂ ਨੂੰ। ਇਹ ਮਾਂ ਪਾਗਲ ਹੋਈ ਫਿਰਦੀ ਆ, ਅੱਜ ਵੀ ਇਹਨੂੰ 2 ਵਾਰ ਇਹਨੂੰ ਦੌਰੇ ਪਏ ਆ, ਕੱਲ ਵੀ 2-3 ਵਾਰ ਬੇਹੋਸ਼ ਹੋ ਗਈ ਆ, ਡਾਕਟਰ ਸਾਹਿਬ ਨੂੰ ਜਾ ਕੇ ਪੁੱਛ ਸਕਦੇ ਜੋ ਇਹਦੇ ਨਾਲ ਕੀ ਬੀਤਦੀ ਆ। ਪਿਓ ਵਾ ਦਿੱਲੀਓਂ ਡਰਾਈਵਰੀ ਉੱਧਰ ਰਾਤ ਕਰਕੇ ਆ, ਸਾਰੀ ਰਾਤ ਰੋਂਦਾ ਆ ਵਾ। ਅਸੀਂ ਕਹਿੰਦੇ ਇਨਸਾਫ਼ ਮਿਲੇ, ਗਾਂ ਕਿਸੇ ਦੀ ਧੀ ਨਾਲ ਏਦਾਂ ਨਾ ਹੋਵੇ। ਮੇਰਾ ਨਾਮ ਗੁਰਜਿੰਦਰ ਸਿੰਘ ਜੀ, ਭਗਨਾ ਖੁਰਦ ਸਾਡਾ ਪਿੰਡ ਆ ਜੀ। ਜੋ ਮੇਰੀ ਭਰਜਾਈ ਜੈਸਮੀਨ ਆ ਜੀ, ਉਹਦੇ ਆਪਣੇ ਚਾਲ ਚੱਲਣ ਨਹੀਂ ਠੀਕ, ਜਿਸਦੇ ਕਰਦੇ ਹੋਇਆ ਉਸਨੇ ਮੇਰੀ ਬੇਟੀ ਦੇ ਫੋਟੋਆਂ ਵਾਇਰਲ ਨਜਾਇਜ਼ ਕੀਤੀਆਂ, ਲੜਕੇ ਦੇ ਨਾਲ ਫੇਕ ID ਬਣਾ ਕੇ ਫੋਟੋ ਲੜਕੀ ਦੀ ਖਿੱਚ ਕੇ ਅਤੇ ਲੜਕੇ ਦੀ ਅੱਡ ਫੋਟੋ ਖਿੱਚ ਕੇ ਅਤੇ ਵੱਖੋ ਵੱਖ ਫੋਟੋਆਂ ਜਿਹੜੀਆਂ ਉਹਨੇ ਇੰਸਟਾ 'ਤੇ ਲਾ ਕੇ ਵਾਇਰਲ ਕੀਤੀਆਂ। ਜਿਸ ਨੂੰ ਪੁੱਛਦੇ ਹੋਏ ਮੇਰੀ ਵਾਈਫ ਨੇ ਉਹਨਾਂ ਨੂੰ ਪੁੱਛਿਆ ਜੀ ਇਹ ਤੂੰ ਤੂੰ ਮੈਂ ਹੋਈਆਂ ਜੀ, ਉਹਨੇ 112 'ਤੇ ਆਪਣਾ ਫੋਨ ਕਰਕੇ ਮੁਲਾਜ਼ਮ ਸੱਦੇ ਆ, ਮੁਲਾਜ਼ਮ ਆਏ ਆ ਜੀ, ਮੁਲਾਜ਼ਮ ਨੇ ਆ ਕੇ ਉਹ ਲੜਕੇ ਨੂੰ ਫੜ ਕੇ ਲਿਆਏ ਆ, ਲੜਕੇ ਨੂੰ ਨਾਲ ਲਿਆ ਕੇ ਅੰਦਰ ਵੜ ਕੇ 2 ਬੰਦੇ ਮੇਰੇ ਪਿੰਡ ਦੇ ਨਾਲ ਲੱਗੇ ਸੀ ਵੜਨ, ਉਹਨੂੰ ਮੁਲਾਜ਼ਮ ਨੇ ਪਿਛਾਂਹ ਕਰਤਾ ਤੁਸੀਂ ਨਹੀਂ ਅੰਦਰ ਆਉਣਾ, ਅੰਦਰ ਵੜ ਕੇ ਲੜਕੀ ਨੂੰ ਕੁੱਟਿਆ, ਜਿਹਦੇ ਕਾਰਨ ਉਹਨਾਂ ਦੇ ਸੀ ਇਹ ਦੱਸ ਤੂੰ ਭੇਜ ਤੇ ਤੇਰੇ ਨਾਲ ਇਹਦੇ ਨਾਲ ਕੀ ਰਿਲੇਸ਼ਨ ਹੈ। ਮੇਰੀ ਬੇਟੀ ਅੱਗੋਂ ਆਉਂਦੀ ਸੀ ਮੇਰੇ ਕੋਈ ਇਹਦੇ ਨਾਲ ਰਿਲੇਸ਼ਨ ਨਹੀਂ, ਮੈਂ ਤੁਹਾਨੂੰ ਕੀ ਦੱਸਾਂ। ਫਿਰ ਥਾਣੇਦਾਰ ਨੇ ਉਹਦੇ ਚਪੇੜਾਂ ਮਾਰੀਆਂ, ਤੇਰੇ ਇਹਦੇ ਨਾਲ ਰਿਲੇਸ਼ਨ ਹੈ ਤੂੰ ਮੰਨ। ਮੇਰੀ ਬੇਟੀ ਇੱਕੋ ਗੱਲ ਕਹਿੰਦੀ ਰਹੀ ਮੇਰੇ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ, ਮੇਰਾ ਬੇਟਾ ਗਾਂ ਆਇਆ, ਮੇਰੇ ਬੇਟੇ ਨੇ ਗਾਂ ਹੋ ਕੇ ਥਾਣੇਦਾਰ ਸਾਹਿਬ ਦੇ ਗੜੀ ਹੱਥ ਜੋੜੇ, ਮੇਰੀ ਭੈਣ ਨੂੰ ਕਿਉਂ ਕੁੱਟਦੇ ਜੇ, ਉਹਨੇ ਮੇਰੇ ਬੇਟੇ ਨੂੰ ਵੀ ਧੱਕਾ ਮਾਰ ਕੇ ਪਿਛਾਂਹ ਕਰਤਾ ਜੀ। ਮੈਂ ਦਿੱਲੀ ਡਰਾਈਵਰੀ ਕਰਦਾ ਜੀ, ਮੈਂ ਉਸ ਵਕਤ ਦਿੱਲੀ ਸੀ, ਹਾਂਜੀ, ਜਿਹਦੇ ਕਾਰਨ ਉਹਨੇ ਮੇਰੀ ਬੇਟੀ ਨੂੰ ਇੰਨਾ ਕੁੱਟਿਆ ਜੀ, ਠੁੱਡ ਤੱਕ ਵੀ ਮੇਰਾ ਬੇਟਾ ਆਉਂਦਾ ਵੀ ਉਹਨੇ ਭੈਣ ਨੂੰ ਮਾਰਿਆ, ਠੀਕ ਹੈ ਜੀ, ਮੂੰਹ ਦੇ ਚਪੇੜਾਂ ਮਾਰੀਆਂ, ਲੱਕ 'ਚ ਮੁੱਕੇ ਮਾਰੇ ਥਾਣੇਦਾਰ ਨੇ ਜੀ, ਜਿਸ 'ਤੇ ਚੱਲਦੇ ਹੋਏ ਉਹ ਥਾਣੇਦਾਰ ਕੁੱਟ ਕੇ ਕੁੜੀ ਨੂੰ ਚਲਾ ਗਿਆ ਜੀ। ਫਿਰ ਮੈਨੂੰ ਇਹਨਾਂ ਫੋਨ ਕੀਤਾ ਵੀ ਉਹ ਸਾਡਾ ਖੜਾ ਨਹੀਂ ਛੱਡਦੇ, ਇੱਦਾਂ ਵੀ ਪੁਲਿਸ ਮੁਲਾਜ਼ਮ ਵੀ ਆਏ ਸੀ। ਫਿਰ ਮੈਂ ਇਹਨਾਂ ਨੂੰ ਆਖਿਆ ਮਹਾਂ ਤੁਸੀਂ ਵੀ ਘਰਿੰਡੇ ਜਾ ਕੇ ਰਿਪੋਰਟ ਦਿਓ, ਇਹੋ ਚਾਹੁੰਦੀ ਸੀ ਜੀ ਇਹਦੀ ਕੁੜੀ ਦੀ ਬਦਨਾਮੀ ਕਰਨਾ, ਇੱਕ ਜੇ ਆਪਣੇ ਜਿਸ ਤਰ੍ਹਾਂ ਦੇ ਉਹਦੇ ਆਪਣੇ ਚਾਲ ਚੱਲਣ ਸੀ ਜੀ, ਉਸ ਤਰ੍ਹਾਂ ਦੇ ਹੀ ਉਹ ਮੇਰੀ ਕੁੜੀ ਦੇ ਚਾਲ ਚੱਲਣ ਸਾਬਤ ਕਰਨਾ ਚਾਹੁੰਦੀ ਸੀ, ਇੱਕ ਮੇਰੀ ਬਦਨਾਮੀ ਪਿੰਡ 'ਚ ਕਰਨਾ ਚਾਹੁੰਦੀ ਸੀ ਵੀ ਇਹ ਆਪਣੀ ਰੋਟੀ ਕਮਾ ਕੇ ਕਿਉਂ ਖਾਂਦਾ ਪਿਆ, ਕਿਉਂ ਉਹਦਾ ਘਰ ਵਾਲਾ ਕੋਈ ਕਮਾਈ ਨਹੀਂ ਕਰਦਾ, ਠੀਕ ਹੈ ਜੀ, ਉਹਦਾ ਘਰ ਵਾਲਾ ਨਸ਼ਾ ਪੱਤਾ ਕਰਦਾ ਵਾ, ਕਮਾ ਕੇ ਨਹੀਂ ਦਿੰਦਾ, ਸਿਰਫ ਇੱਕ ਇਹੋ ਚੀਜ਼ ਵਹਿੰਦੀ ਹੁੰਦੀ ਸੀ 24 ਘੰਟੇ ਕਿ ਇਹ ਕਮਾ ਕੇ ਕਿਉਂ ਖਾਈ ਜਾਂਦੇ ਆ। ਇਹ ਕੀਤੀ ਜੀ, ਪੁਲਿਸ ਵਾਲੇ ਚਲੇ ਗਏ, ਇਹ ਮੈਨੂੰ ਆਉਂਦੇ ਵੀ ਮੇਰੇ ਇੱਦਾਂ ਵੀ ਉਹ ਇੱਦਾਂ ਆਏ ਸੀ ਮੁਲਾਜ਼ਮ ਦੇ, ਫਿਰ ਨਹੀਂ ਹਟਦੀਆਂ ਆਪਣੇ ਤੇ ਆਪਾਂ ਕਿਸ ਤਰ੍ਹਾਂ ਕਰੀਏ। ਮੈਂ ਤੁਸੀਂ ਜਾ ਕੇ ਥਾਣੇ ਰਿਪੋਰਟ ਦਿਓ, ਮੇਰਾ ਬੇਟਾ ਬਾਈਕ ਚਲਾ ਲੈਂਦਾ ਵਾ, ਇਹਨਾਂ ਨੂੰ ਮੈਂ ਵੀ ਧਿਆਨ ਨਾਲ ਜਾਇਓ, ਸਿੱਧੇ ਸਾਈਡ 'ਤੇ ਲੈ ਜਾ ਬੇਟੇ ਨੂੰ, ਜਾ ਕੇ ਰਿਪੋਰਟ ਦਿਓ। ਇਹ ਥਾਣੇ ਰਿਪੋਰਟ ਦੇਣ ਗਏ ਆ, ਮਗਰੋਂ ਉਹਨਾਂ ਨੇ ਇਕੱਲੀ ਕੁੜੀ ਬੇਟੀ ਮੇਰੀ ਨੂੰ ਵੇਖ ਕੇ ਘਰ ਤੇ ਮਾਰ ਕੇ ਕੁੱਟ ਮਾਰ ਕੀਤੀ। ਉਹ ਲੜਕਾ ਵੀ ਜੋ ਆ ਜਿਹੜਾ ਵਿੱਚ ਚੀਚੇ ਦਾ, ਜਿਸ ਦੇ ਨਾਲ ਉਹਨਾਂ ਇਹ ਕੰਮ ਮੇਰੀ ਕੁੜੀ ਦੇ ਰਿਲੇਸ਼ਨ ਬਣਾਏ ਸੀ, ਉਹਦੇ ਨਾਲ ਵੀ ਮੇਰੀ ਭਰਜਾਈ ਦੇ ਰਿਲੇਸ਼ਨ ਆ ਜੀ, ਕਿਉਂ ਮੇਰੀ ਭਰਜਾਈ ਦੇ ਲਾਗੇ ਲਾਗੇ ਪਤਾ ਹੀ ਕੋਈ ਨਹੀਂ ਸੀ ਵੀ ਕਿੰਨਿਆਂ ਕੁ ਨਾਲ ਰਿਲੇਸ਼ਨ ਚੱਲਦੇ ਸੀ, ਬਹੁਤ ਜ਼ਿਆਦਾ ਇਹਦਾ ਕਰੈਕਟਰ ਲੂਜ ਸੀ, ਠੀਕ ਹੈ ਜੀ, ਕਿਉਂ ਮੇਰੀ ਲੜਕੀ ਨੇ ਵੀ ਇਸ ਗੱਲ ਨੂੰ 10-15 ਦਿਨ ਪਹਿਲਾਂ ਕਿਹਾ ਸੀ ਮੈਨੂੰ ਵੀ ਪਾਪਾ ਚਾਚੀ ਜਦੋਂ ਵੀ ਤਾਊ ਚੱਲ ਜਾਂਦਾ ਵਾ ਅਤੇ ਤਾਈ ਮਗਰੋਂ ਜਿੰਦਰਾ ਮਾਰ ਕੇ ਵੀ ਚੱਲ ਜਾਂਦੀ ਆ, ਕਦੀ ਇਹਦੇ ਘਰ ਕੋਈ ਆਉਂਦਾ ਵਾ, ਕਦੀ ਕੋਈ ਇਹਦੇ ਘਰ ਕੋਈ ਆਉਂਦਾ ਵਾ। ਪਰ ਮੈਂ ਉਸ ਬੇਟੀ ਨੂੰ ਇੱਕੋ ਗੱਲ ਕਹੀ ਸੀ, ਮਾਂ ਬੇਟਾ ਜਿੱਥੇ ਜ਼ਬਾਨ ਹੈ ਆਪਣੀ ਬੰਦ ਕਰ ਲਾ, ਮੇਰੀ ਧੀ ਇਹਦੋਂ ਗਾਹ ਨਹੀਂ ਤੂੰ ਕੁਛ ਵੀ ਕਹਿਣਾ, ਆਪਾਂ ਤਾਏ ਨੂੰ ਕੁਛ ਨਹੀਂ ਕਹਿਣਾ, ਇਹਨੇ ਤੇਰੇ ਖੱਤੇ ਪੈ ਜਾਣਾ ਸੀ, ਇਹਨੂੰ ਪਤਾ ਲੱਗ ਜਾਣਾ ਜੇ ਤੂੰ ਤਾਏ ਨੂੰ ਕਿਹਾ ਵਾ ਤਾਂ ਇਹਨੇ ਤੇਰੀ ਸਾਰੇ ਲਾਗੇ ਲਾਗੇ ਬਦਨਾਮੀ ਕਰ ਦੇਣੀ ਆ। ਇਸ ਤਾਈ ਨੇ
पता नहीं कितों इन्हू पता लगा भी इदा बोलते जिसन इन्हें अपने दिल च रख के मेरी कुड़ी दी फोटो नजायज वायरल की उस बच्चे ते भी रिपोर्ट होनी चाहिए आ ठीक है जी उस थानेदार ते भी कार्रवाई पूरी होनी चाहिए आ इन्हों की अरैसट पैनी चाहिए आ जी अज पांच दिन हो गए मेरी बेटी की अजे तक जेडे अपराधी बार फिर मैं इंसाफ की मांग करदा जी इन्हां ते 302 लगनी चाहिए आ अपराधियों फड़ के अंदर किया जाए सख्त तो सख्त सज़ा दी जाए जेडे थानेदार ने मेरी बेटी ते हाथ चुकया वा उन्हों भी सख्त तो सख्त सज़ा दी जाए सस्पेंड किया जाए तो घरिंडे थाने दे नाल उन्हें दे नाल इतों घरिंडे थाने भी होके गए मेरा साला मैनू धमकियां दिंदा जी लोगों के राही एफ आई आर नंबर 151/23 का है ये सानू इतलाह मिली सी कि पिंड पखना खुरद एक माइनर गर्ल जी पलकप्रीत इतने आई सके आपके का हम मुलाजा करके आप जिनी भी तफ्तीश हैगी है वो बारे अगे की कार्रवाई करनी हैगी है वो आप फैक्ट्स कट्ठे किए हैं इस केस में आप तीन लेडीज़ नामजद किया है एक जैसमीन कौर हसबैंड नेम गुरतन सिंह पम्मी एंड सुखविंदर कौर हसबैंड नेम कुमन सिंह जी बनती कार्रवाई है आप रेड मार रहे हैं जल्दी जो मुजरिम है उन्होंने फड़िया जाएगा।